संतो सागर पार उतरिया जे को बचन कमावे संतन का सो गुर पर सादी तरिया। संतो सागर पार उतरिया जे को बचन कमावे संतन का सो गुर पर सादी तरिया। रहाओ कोट तीरथ मजन इशनाना इस काल में मैल भरी जाए साध संग जो हर गुण गावे सो निर्मल कर ली जाए। वेद कतेब सिमरत सब शास्त्र इन पढ़िया मुक्त ना हुई एक अखर जो गुरमुख जापे तिसकी निर्मल सोई। खत्री ब्राह्मण शूद वैश उपदेश चौवना को साझा गुरमुख नाम जपे उदरे सो कल में काट काट नानक मजा। खत्री ब्राह्मण शूद वैश उपदेश चौवना को साझा गुरमुख नाम जपे उदरे सो कल में काट काट नानक मजा। वाहिगुरु जी का खालसा वाहिगुरु जी की फतेह। शब ब्रह्म सतगुरु संसार ते सदा कैम रहने वाली हस्ती सर्व सांझी मानवता दे सर्व सांझे रहबर सर्व सांझा उपदेश देने वाले धन धन साहिब श्री गुरु ग्रंथ साहिब जी महाराज तिन्हां दी पावन हजूरी अंदर सुभाईमान गुरु प्यारे साध संगत जी वड़भागे हां जो कि अमृत वेले दे दीवाना दे विच जिंदगी दे कुछ अमोलक स्वास अमोलक घड़िया नूं सफल बनाउण दा यत्न कर रहे हां। ये जो पावन शब्द आप जी ने श्रवण किया है ये पावन शब्द गुरु अर्जन देव जी द्वारा सूही राग दे अंदर पावन अंक 747 उपर ते पातशाह सानू कृपा कर रहे हैं कि हे गुरमुख जनो तुसी संसार दे अंदर आए हो। यह संसार दा जो आना जाना है एक सागर दी तरह है ये बहुत ही भयानक सागर है। जिवें सागर दे विच बंदा डुब जांदा है कितें तुसी ना इस विच डुब जावो तुसी इस डुबण तो बचन वास्ते इस सागर नूं तरन दा यतन करो। इत्थे बचन आया संतो भाव संत जनो संतो दे हाहे नूं औंकड़ है भाव बहु वचन विच आख्या गया है कि हे गुरमुख जनो तुसी कोशिश करो कि संसार सागर तो पार होना है आओ संसार सागर तो पार होने का यत्न करिए। इस राह वाले बन संगत रूप में गायन करिए। सागर पार उतरिया संतो सागर पार उतरिया सागर पार उतरिया संतो सागर पार उतरिया संतो सागर पार उतरिया संतो सागर पार उतरिया संतो
जेको बचन कमावै संतन का, जेको बचन कमावै संतन का, सो गुर प्रसादी तरियै, सो गुर प्रसादी तरियै, गुर प्रसादी तरियै, सो गुर प्रसादी तरियै, संतो सागर पार उतरिया, जे को बचन कमावे संतन का, सो गुर प्रसाद तरिया। रहाओ संतो दे हाहे नु औकड़ है, संत जनो सागर नु पार उतरन दा यत्न करो, किवें होवेगा? जे को बचन कमावै संतन का, सो गुरु प्रसादी तरिया। साध संग जी गुरबाणी विच वी जे किते संत दी अवस्था नूं बयान किता है ना, उस अवस्था नूं वी यही आख्या गया है कि संतां को मत कोई निंदो, संत राम है एको, कहो कबीर मैं सो गुरु पाया, जाका नाओ विवेको। कि असल संत भी ओही है, असल गुरमुख जन भी ओही है, जिस दे जिंदगी दा आधार शब्द है, ज्ञान है। इत्थे सच्चे पातशाह कहिंदे जे को बचन कमावै संतन का, जो गुरु दे ज्ञान नूं अपनी जिंदगी दा आधार बना ले, जो गुरु दे ज्ञान नूं गुरु दी दसी जीवन जुगत नूं अपनी जिंदगी दा आशा बना ले कि मैं हर पैर पैर ते गुरु दी दसी जुगत अनुसार चलना है, फिर समझ लो आखदे असर संसार सागर उसने पार कर लिया। इस सागर दे बारे असीं बहुत सोहना बचन पढ़ते हैं, लहराज साहब पावन बाणी दी जाप करते हो या। कि तित सर वरणै पहिले निवासा, पानी पावक तिने किया। इस संसार सागर, भयानक संसार सागर दे विच इस जीव का वासा है। तित सर वरणै पहिले निवासा, पानी पावक तिने किया। पंकज मोह पग नहीं चल है, तुसी आखोगे ना इत चिक्कड़ है ना पानी है, असी किवें मनिए सागर है? अदे पंकज मोह पग नहीं चल है, हम देखा तह डूबियले, आगदे ते तृष्णा दी अग्नि है, मोह दा चिक्कड़ है, इंसान जकड़िया होया है, पैर डुबे होए हैं, किसे बन्ने जान जोगा नहीं, पानी विच एहो जिहा गोते खा रहा है, तृष्णा दी अग्नि दे विच गोते खा रहा है, मोह रूपी चिक्कड़ विच, बंधना रूपी चिक्कड़ दे विच, माया दे प्रभाव थले आके एहो जिहा गोते खा रहा है, डुबिया होया है। आखदे ने गुरु अर्जन नानक देव पातशाह जी, हम देखा तह डूबियले, मैं कई दुनिया देखी है, इस संसार सागर च गोते खांदे आ, पर असी सच्चे पातशाह को कहिंदे अरदास करिए। सच्चे पातशाह कहिंदे तुसी अरदास करो, जिवें उह अरदास भगत नामदेव जी कर रहे हन। लोभ लहर अत नीजर बाजै, काया डूबै केशवा, संसार समुंदे तार गोबिंदे, तार ले बाप बीठला। आखदे लोभ दिया लहरां झखड़ झुल रहा है विकारां दा, मेरी काया रूपी बेड़ी डुब रही है, इस दे विच कृपा कर। लोभ लहर अतनी जर बाजै, काया डूबै केशवा, संसार समुंदे तार गोबिंदे, तार ले बाप बीठला। अनल बेड़ा हूं खेव ना सको, तेरा पार ना पाया बीठला, हो दया सतगुरमेल तुमको,
ਪਾਰ ਉਤਾਰੇ ਕੇਸ਼ਵਾ, ਕਿਤੇ ਮੇਰੇ ਤੇ ਦਿਆਲ ਹੋ ਜਾ, ਕਿਰਪਾ ਕਰ, ਮੈਨੂੰ ਸੰਸਾਰ ਸਾਗਰ ਤੂੰ ਪਾਰ ਕਰਾ ਦੇ। ਇੱਕ ਬੱਚਾ ਜਿਵੇਂ ਮੇਲੇ ਵਿੱਚ ਜਾਂਦਾ ਨਾ, ਪਿਤਾ ਦੀ ਬਾਹ ਫੜ ਕੇ ਰੱਖਦਾ ਕਿਤੇ ਮੈਂ ਗਵਾਚ ਨਾ ਜਾਵਾਂ, ਉਂਗਲ ਫੜ ਕੇ ਰੱਖਦਾ ਕਿਤੇ ਮੈਂ ਭੁੱਲ ਨਾ ਜਾਵਾਂ, ਰਸਤਾ ਨਾ ਭਟਕ ਜਾਵਾਂ, ਮੈਂ ਮੇਲੇ ਵਿੱਚ ਗਵਾਚ ਨਾ ਜਾਵਾਂ। ਆਖਦੇ ਮੈਂ ਸੰਸਾਰਿਕ ਮੇਲਿਆਂ ਵਿੱਚ ਕਿਤੇ ਗਵਾਚ ਨਾ ਜਾਵਾਂ, ਇਸੇ ਝੱਖੜ ਦੇ ਵਿੱਚ ਕਿਤੇ ਗਵਾਚ ਨਾ ਜਾਵਾਂ, ਇਸ ਸਾਗਰ ਵਿੱਚ ਡੁੱਬ ਨਾ ਜਾਵਾਂ। ਨਾਮਾ ਕਹਿ ਹਾਂ ਤਰਪੀ ਨਾ ਜਾਣੋ। ਆਖਦਾ ਮੈਨੂੰ ਤਰਨਾ ਨਹੀਂ ਆਉਂਦਾ। ਭਗਤ ਨਾਮਦੇਵ ਜੀ ਕਿੰਨੀ ਨਿਮਰਤਾ ਵਿੱਚ ਅਰਦਾਸ ਕਰਦੇ ਪਏ ਹਨ। ਨਾਮਾ ਕਹਿ ਹਾਂ ਤਰਪੀ ਨਾ ਜਾਣੋ, ਮੁੱਕ ਬਾਂਦੇ ਬਾਂਦੇ ਬੀਠਲਾ। ਕਹਿੰਦੇ ਹੋ ਦਿਆਰ ਸਤਿਗੁਰ ਮਿਲ ਤੂੰ ਮੋਕੋ, ਪਾਲ ਉਤਾਰੇ ਕੇਸ਼ਵਾ। ਨਾਮਾ ਕਹਿ ਹਉ ਤਲਪੀ ਨਾ ਜਾਣੋ, ਮੋਕੋ ਬਾਂਦੇ ਬਾਂਦੇ ਬੀਠਲਾ। ਅੱਜ ਅਸੀਂ ਵੀ ਅਰਦਾਸ ਕਰਨੀ, ਸੱਚੇ ਪਾਤਸ਼ਾਹ ਇਹ ਸੰਸਾਰ ਸਾਗਰ ਹੈ, ਅਸੀਂ ਕਿਤੇ ਡੁੱਬ ਨਾ ਜਾਈਏ। ਕਈ ਵਾਰੀ ਅਸੀਂ ਆਪਣੀ ਸਿਆਣਪਾਂ ਦੇ ਨਾਲ, ਚਤੁਰਾਈਆਂ ਦੇ ਨਾਲ ਕੋਸ਼ਿਸ਼ ਕਰਦੇ ਹਾਂ ਸੰਸਾਰ ਸਾਗਰ ਨੂੰ ਪਾਰ ਕਰਨ ਦੀ, ਪਰ ਸੰਸਾਰ ਸਾਗਰ ਨਹੀਂ ਪਾਰ ਕਰ ਪਾਉਂਦੇ, ਕਿਉਂਕਿ ਸੱਚੇ ਪਾਤਸ਼ਾਹ ਕਹਿੰਦੇ ਜੋ ਪ੍ਰਾਣੀ ਗੋਬਿੰਦ ਤਿਆਵੈ, ਪੜ੍ਹਿਆ ਅਨਪੜ੍ਹਿਆ ਪਰਮ ਗਤ ਪਾਵੈ। ਕੋਈ ਮੇਰੇ ਵਰਗਾ ਵਿਦਵਾਨ ਬੰਦਾ ਬੇੜੀ ਵਿੱਚ ਬਹਿ ਗਿਆ, ਬੇੜੀ ਵਿੱਚ ਬਹਿੰਦੇ ਸਾਰ ਉਸਨੇ ਨਾ ਇੱਕ ਬਹਿਸ ਛੇੜ ਲਈ ਕਿਸਨ ਦੇ ਨਾਲ, ਮਲਾਹ ਦੇ ਨਾਲ। ਮਲਾਹ ਨੂੰ ਕਹਿੰਦਾ ਬਾਈ ਤੈਨੂੰ ਗਿਆਨ ਹੈ? ਕਹਿੰਦਾ ਮੈਨੂੰ ਕੋਈ ਗਿਆਨ ਨਹੀਂ ਹੈ। ਕਹਿੰਦਾ ਹੋਣਾ ਚਾਹੀਦਾ ਤੈਨੂੰ ਗਿਆਨ, ਕਿਉਂ ਨਹੀਂ ਗਿਆਨ? ਕਹਿੰਦਾ ਤੂੰ ਗਿਆਨ ਰੱਖ, ਕਿਸ ਚੀਜ਼ ਦਾ ਗਿਆਨ ਰੱਖ? ਕਹਿੰਦੇ ਤੈਨੂੰ ਗਣਿਤ ਆਉਂਦੀ ਹੈ? ਉਹ ਕਹਿੰਦਾ ਵੀ ਮੈਨੂੰ ਗਣਿਤ ਕਿੱਥੇ ਆਉਣੀ, ਮੈਂ ਤਾਂ ਕਦੇ ਸਕੂਲ ਨਹੀਂ ਗਿਆ। ਉਹ ਅੱਗੋਂ ਮੇਰੇ ਵਰਗਾ ਵਿਦਵਾਨ ਬੰਦਾ ਕਹਿੰਦਾ ਤੇਰੀ ਚਾਲ ਆਣੀ ਜ਼ਿੰਦਗੀ ਖਰਾਬ, ਵੇਸ਼ ਚਲੀ ਗਈ। ਉਹ ਬੰਦਾ ਵਿਚਾਰਾ ਕਹਿੰਦਾ ਕੋਈ ਗੱਲ ਨਹੀਂ, ਚਲੇਗੀ ਤੇ ਬਾਰਾਂ ਆਣੇ ਦੀ ਬੱਚੀ ਹੈ। ਫਿਰ ਥੋੜ੍ਹੀ ਜਿਹਾ ਗਾਂ ਵੇੜੀ ਜਾਂਦੀ ਹੈ, ਫਿਰ ਮੇਰੇ ਵਰਗਾ ਵਿਦਵਾਨ ਦੇ ਮਨ 'ਚ ਇੱਕ ਸਵਾਲ ਉੱਠਦਾ, ਕਹਿੰਦਾ ਤੈਨੂੰ ਪੈਸੇ ਤਾਂ ਗਿਣਦੇ ਆਉਂਦੇ ਹੋਣਗੇ? ਕਹਿੰਦਾ ਬਾਬਾ ਜੀ ਤੈਨੂੰ ਮੈਂ ਜਦ ਦੱਸਿਆ ਮੈਨੂੰ ਗਣਿਤ ਨਹੀਂ ਆਉਂਦੀ, ਮੈਨੂੰ ਪੈਸਾ ਗਿਣਨਾ ਕਿੱਥੋਂ ਆਉਣਾ? ਜਿਤਨਾ ਕੁ ਮੈਂ ਕਮਾਉਣਾ ਉਤਨਾ ਕੁ ਮੈਂ ਖਰਚ ਲੈਣਾ, ਮੈਨੂੰ ਪੈਸੇ ਦਾ ਕੋਈ ਹਿਸਾਬ ਦਾ ਚੰਝਟ ਹੀ ਨਹੀਂ ਪੈਂਦਾ। ਫਿਰ ਕਹਿੰਦਾ ਤੇਰੀ ਤਾਂ ਚਾਰ ਆਣੀ ਜ਼ਿੰਦਗੀ ਤੋਂ ਛੱਡ ਕੇ ਅੱਠ ਆਣੀ ਜ਼ਿੰਦਗੀ ਖਰਾਬ ਹੋ ਗਈ, ਅੱਧੀ ਜ਼ਿੰਦਗੀ ਵੇਸਟ ਹੈ ਤੇਰੀ। ਥੋੜ੍ਹਾ ਜਿਹਾ ਹੋਰ ਗਾਂ ਚਲ ਗਿਆ, ਮੇਰੇ ਵਰਗਾ ਵਿਦਵਾਨ ਬੰਦਾ ਕਹਿੰਦਾ ਤੈਨੂੰ ਕੋਈ ਇੱਕ ਸੰਸਕ੍ਰਿਤ ਦਾ ਸ਼ਲੋਕ ਤਾਂ ਆਉਂਦਾ ਹੋਣਾ, ਕੋਈ ਤੈਨੂੰ ਵਿਦਿਆ ਵਾਲੀ ਗੱਲ ਮਾੜੀ ਮੋਟੀ ਤਾਂ ਆਉਂਦੀ ਹੋਣੀ, ਸੁਣਾ ਦੇ ਮੈਨੂੰ ਆਉਂਦੀ ਤਾਂ ਕੋਈ। ਉਹ ਕਹਿੰਦਾ ਮੈਨੂੰ, ਮੈਂ ਤੁਹਾਨੂੰ ਮੈਂ ਕਹਿੰਦਾ ਪਿਆ ਨਾ ਮੈਂ ਸਕੂਲ ਗਿਆ, ਨਾ ਮੈਨੂੰ ਪੈਸੇ ਗਿਣਨੇ ਆਉਂਦੇ ਨੇ, ਮੈਨੂੰ ਕਿੱਥੋਂ ਆਉਂਦੀ ਹੈ? ਫਿਰ ਮੇਰੇ ਵਰਗਾ ਵਿਦਵਾਨ ਕਹਿੰਦਾ ਤੇਰੀ ਤਾਂ 12 ਆਣੇ ਜ਼ਿੰਦਗੀ ਖਰਾਬ ਗਈ, ਟੋਟਲ ਵੇਸਟ ਹੈ ਤੇ ਜ਼ਿੰਦਗੀ। ਪਿੱਛੇ ਰਹਿ ਗਈ ਨਾ 4 ਆਣੇ, 25% ਜ਼ਿੰਦਗੀ ਰਹਿ ਗਈ। ਅੱਗੇ ਜਾਂਦਾ ਅੱਗੇ ਇੱਕਦਮ ਨਾ ਉਹ ਜਿਹੜੀ ਬੇੜੀ ਹੈ ਡੋਲਣ ਲੱਗ ਪੈਂਦੀ ਹੈ, ਝੱਖੜ ਆ ਜਾਂਦਾ। ਉਹ ਅੱਗੋਂ ਮਲਾਹ ਕਹਿੰਦਾ ਬਾਈ ਤੁਹਾਨੂੰ ਤਰਨਾ ਆਉਂਦਾ? ਮੇਰੇ ਵਰਗਾ ਵਿਦਵਾਨ ਕਹਿੰਦਾ ਮੈਨੂੰ ਤਰਨਾ ਨਹੀਂ ਆਉਂਦਾ। ਉਹ ਕਹਿੰਦਾ ਮੈਂ ਲੱਗਾ ਤਾਂ ਛਾਲ ਮਾਰਨ, ਮੈਨੂੰ ਤਰਨਾ ਆਉਂਦਾ, ਮੈਂ ਤਰ ਚੱਲਿਆ, ਤੁਹਾਡੀ 16 ਆਨੀ ਜ਼ਿੰਦਗੀ ਖਰਾਬ ਗਈ ਹੈ। ਅੱਜ ਸਾਡੀ ਵੀ ਹਾਲਤ ਇਸ ਤਰ੍ਹਾਂ ਦੀ ਹੈ। ਅੱਜ ਸਾਨੂੰ ਗੱਲਾਂ ਆਉਂਦੀਆਂ ਹਨ, ਚਤਰਾਈਆਂ ਆਉਂਦੀਆਂ ਹਨ, ਸਿਆਣਪਾਂ ਆਉਂਦੀਆਂ ਹਨ, ਪਰ ਸਾਨੂੰ ਤਰਨਾ ਨਹੀਂ ਆਇਆ। ਅੱਜ ਅਸੀਂ ਉਸ ਮਲਾਹ ਨੂੰ ਹੀ ਅਸੀਂ ਗਲਤ ਸਾਬਤ ਕਰਨ ਲੱਗ ਪਏ। ਅਸੀਂ ਮਲਾਹ ਨੂੰ ਕਹਿਣ ਲੱਗ ਗਏ ਕਿ ਤੁਹਾਨੂੰ ਤਰਨਾ ਨਹੀਂ ਆਉਂਦਾ, ਅਸਲ 'ਤੇ ਸੀਗੀ ਤਰਨਾ ਸਿੱਖਣਾ ਸੀਗਾ ਉਸ ਭਾਈ ਸਾਹਿਬ ਦੇ ਮਲਾਹ ਤੋਂ। ਬੇੜੀ ਬੜੀ ਸੋਹਣੀ ਸਜਾਈ ਹੋਈ ਹੈ ਕਈ ਮਲਾਵਾਂ ਨੇ, ਕਿ ਅੱਜ ਮੇਰੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਮਲਾਹ ਬੇੜੀ ਦੇ ਉੱਪਰ ਬੈਠਣਗੇ। ਇੱਕ ਮਲਾ ਉਹ ਵੀ ਹੈ ਭਾਈ ਸਾਹਿਬਾ, ਕੋਈ ਸਜਾਵਟ ਨਹੀਂ ਕੀਤੀ ਹੋਈ ਹੈ, ਕਿਉਂਕਿ ਪੈਸਾ ਹੈ ਨਹੀਂ, ਗਰੀਬ ਬੰਦਾ, ਸਜਾਵਟ ਨਹੀਂ ਕੀਤੀ, ਪਰ ਨਿਮਰਤਾ ਬਹੁਤ ਹੈ। ਅਰਦਾਸ ਕਰਦਾ ਕਿਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮੇਰੀ ਬੇੜੀ ਵਿੱਚ ਆ ਕੇ ਬੈਠ ਜਾਣ। ਸੱਚੇ ਪਾਤਸ਼ਾਹ ਜਦ ਗਏ ਹਨ, ਸੱਚੇ ਪਾਤਸ਼ਾਹ ਸਿੱਧਾ ਉਹਦੀ ਬੇੜੀ ਵੱਲ ਚਲੇ ਗਏ, ਬਹੁਤ ਖੁਸ਼ ਹੋਇਆ ਹੈ। ਸੱਚੇ ਪਾਤਸ਼ਾਹ ਨੂੰ ਸਤਿਕਾਰ ਦੇ ਨਾਲ ਬਿਠਾਇਆ, ਜਿੱਥੇ ਤੱਕ ਉਸ ਕੋਲ ਸਤਿਕਾਰ ਸਰਿਆ ਉਸਨੇ ਸੱਚੇ ਪਾਤਸ਼ਾਹ ਨੂੰ ਬੇੜੀ ਵਿੱਚ ਬਿਠਾਇਆ ਹੈ। ਦਰਿਆ ਪਾਰ ਕਰਾਉਣ ਲੱਗਾ, ਕਾਫੀ ਟਾਈਮ ਲੰਘ ਗਿਆ, ਦਰਿਆ ਛੋਟਾ, ਸਮਾਂ ਵੱਧ ਲਗਾ ਦਿੱਤਾ। ਉੱਧਰ ਹੀ ਚੱਕਰ ਕੱਟੀ ਜਾ ਰਿਹਾ, ਵਾਰ ਵਾਰ ਚੱਕਰ ਕੱਟ ਰਿਹਾ। ਸਿੰਘ ਸੋਚਦੇ ਨਾਲ ਦੇ ਜਿਹੜੇ 2-4 ਸਿੰਘ ਨਾਲ ਬੈਠੇ ਸਨ ਕਿ ਸ਼ਾਇਦ ਉਹਨੂੰ ਪੈਸੇ ਜ਼ਿਆਦਾ ਲੋਡ ਹੋਣਗੇ, ਤਾਂ ਸੋਚਦਾ ਕਿ ਮੈਂ ਟਾਈਮ ਵੱਧ ਲਗਾਵਾਂਗਾ, ਸੱਚੇ ਪਾਤਸ਼ਾਹ ਕੋਲ ਪੈਸੇ ਵੱਧ ਮੰਗਾਂਗਾ। ਉਸ ਚੱਕਰ ਵਾਰ ਵਾਰ ਲਗਾ ਰਿਹਾ, ਜਦ ਬੇੜੀ ਕੰਢੇ 'ਤੇ ਪਹੁੰਚ ਗਈ ਹੈ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਕਹਿੰਦੇ ਸਿੰਘੋ ਇਸਨੂੰ ਕੁਝ ਮੋਹਰਾਂ ਲਿਆ ਕੇ ਦੇਵੋ। ਉਹ ਅੱਗੋਂ ਭਾਈ ਸਾਹਿਬਾ ਕਹਿੰਦਾ ਸੱਚੇ ਪਾਤਸ਼ਾਹ ਮੈਂ ਆਪ ਜੀ ਦੇ ਕੋਲੋਂ ਮੋਹਰਾਂ ਨਹੀਂ ਲੈਣੀਆਂ, ਕਿਉਂਕਿ ਮੈਂ ਆਪਣੀ ਬਰਾਦਰੀ ਵਾਲੇ ਬੰਦੇ ਕੋਲ ਪੈਸਾ ਨਹੀਂ ਲੈਂਦਾ, ਤੁਹਾਡੀ ਤਾਂ ਮੇਰੀ ਇੱਕੋ ਹੀ ਬਰਾਦਰੀ ਹੈ। ਜੇ ਇਤਨੀ ਗੱਲ ਭਾਈ ਸਾਹਿਬ ਨੇ ਆਖੀ, ਨਾਲ ਦੇ ਸਿੰਘਾਂ ਨੂੰ ਥੋੜ੍ਹਾ ਜਿਹਾ ਗੁੱਸਾ ਆ ਗਿਆ।
कि इत्थे शहनशाह मालिक है, दो जहाना दा वाली, एक आम जा मला सच्चे पातशाह नूं की आख रिहा है कि तुहाडी ते मेरी इको बरादरी है, तुहाडा मेरा इको कारोबार है। सच्चे पातशाह कहिंदे सिंगो इस सिंह दी रमज नूं पछाणो। दुआरा फिर पुछिया सहदिया की कहना चाहुंदा है, आखदा है सच्चे पातशाह तुहाडा मेरा इको महकमा है, पातशाह तू भी मला मैं भी मला, फर्क पर इतना है मैं दुनियावी दरिया पार कराना तू संसार समुद्र पार कराना है, अज तुसी इत्थे आए हो मैं तुहानू दरिया पार कराया है, कल तुहाडे दरबार से जावांगा मैनू संसार समुद्र पार करा दिओ, अज मैं तुहाडे को किराया नहीं लैणा उत्थे मेरे को भी किराया ना लिओ। वो किराए की गल अगले बंदे विच सानू गुरु अर्जन देव जी आख रहे ने, करम धर्म पाखंड जो दिसै तिन जम जगाती लुटै, निर्वाण कीर्तन गावो करते का निमक सिमरत जित छूटै। जो इंसान धर्म के नाते कर्म करता है, धर्म के नाते पाखंड करता है, आखदे तू जरा किराया इकट्ठा करी फिरदा है ना, वह तो पहला ही विकारां रूपी जम्मा ने ते तू पहले ही खो लेना है। जिमें कोई बंदा स्टेट पाल करे चुंगी कटवांदा है, लखनपुर जाओगे टोल प्लाजा कट्टेगा, स्टेट पाल करदे सारी टोल प्लाजा तो तू खो लैंदा है पैसे। इस तरह इंसान तू जो जिंदगी दे विच इक धर्म के नाते कर्म कट्ठी करी फिरदा है ना, ये परमात्मा ने पहले ही खो लेने हैं। पर तेरे नाल की जाएगा, निर्वाण कीर्तन गावो करतेगा, उस परमात्मा का उस वाहिगुरु का उस करनहाल वाहिगुरु का तू जो निर्वाण कीर्तन भाव वासना रह तो के कीर्ति करेगा गुण गायन करेगा वो तेरे नाल जाना है, उसनों तू एक निमक मात्र जपन के नाल तेरा जरा मन है निर्मल हो जाएगा तो तू संसार समुद्र तो पार हो जाएगा। सच्चे पातशाह सानू कह रहे हैं गुरबाणी दे विच कि हर बिन अवर क्रिया बिथे जप तप संजम करम कमाणे, ये हो रहा है मुझसे। अज असी धर्म के नाते पखंड के रूप में कड़े कर्म करते हैं, सारा साल सानू चेता नहीं आता अपने बजुर्गों नू याद करन दा, पर श्राद्धां दे दिन दे विच असी जे लंगर छकाने भावें पंजा पैर नू बुला के छकाइए वो धर्म के नाते कर्म कांड है। असी ये नहीं कहते कि पंजा सिंघां नू प्रसाद छकाउणा गलत गल है, पर साडी सोच उत्थे खड़ी है कि उन्हां 15 दिनां विच छकावांगे ते साडा प्रसादा छकाया पितरां दे कोल पहुंचेगा। अगे पिछे तुसीं गुरद्वारा साहिब वास्ते जो मर्जी दान देवो, पर जब घर दे विच मृतक घटना वरत जावे सानू उसे टाइम को चेता आउंदा है कि असीं रजाई देनी है, तलाई देनी है, जां कोई इहो जिहा मंजा बिस्तरा देना है, क्योंकि साडी सोच उस तरह वड़ गई है कि उस समय दित्ता होया दान साडे पितरां दे नाल नाल जांदा है, प्राणी दे नाल जांदा है, साड़ी सोच विच वड़ गया है, क्योंकि असी बाणी तो अवेसले हाँ। सच्चे पातशाह कहिंदे तुसीं जिहड़े एक धर्म के नाते कर्म करदे हो ना, एक किसे लेखे नहीं आने। असी लंगर उत्थे लाउने आ जिथे पहले रज्जे हुए बैठे हन, असी रज्जियां नूं रजांदे पए आ, असी उत्थे लंगर नहीं लगावांगे जिथे कोई गरीब हॉस्पिटल दे विचारा तड़फड़िया होवेगा, कोई बच्चा विचारा पढ़ाई तो रह गया उसको पढ़न वास्ते पैसे नहीं हन, असी बाहर भजा देंगे साडे कोल पैसे नहीं हन, पर असी उत्थे नगर कीर्तना विच पैसे वेस्ट करांगे, असी कितें होर पैसा लगा देंगे, पर असी धर्म के नाते असल कर्म नहीं कर पा रहे। सच्चे पातशाह कहते ये जरा तुम कर्म करते हो ना ये टोटली वेस्ट है। ग्रंथी सिंह बचाई की 5,000 तनखा होगी जितों मर्जी गुजारा करेगा, पर असी चंदोआ 2,00,000 का लगा सकते हैं क्योंकि धर्म के नाते कर्म कर रहे हैं। असी बिल्डिंग चंगी बड़ी बिल्डिंग होएगी पैसा लगा रहे हैं, करोड़ों रुपए की बिल्डिंग बना ली, इतने पिछे जो साडा जथा गया एक कॉलेज तो जथे की तनखा है 15,000 गुरुद्वारे उपर लगाया 20 करोड़ रुपया। मैं क्या बहुत वधिया गल है, 20 करोड़ रुपया लाया कि 1,00,000 रुपया सारे बन्ने वंडिया हुंदा। मैं कहना जिहड़ा दूजे धर्म का बंदा भी सिख बन जाता, पर असी धर्म के नाँ ते कर्म कर रहे हैं पर असी कर्म असली करना नहीं सीखिया। सच्चे पातशाह कहते तुसीं जिहड़ा इह धर्म के नाँ ते कर्म कर रहे हो ना ये टोटली वेस्ट है। कर्म धर्म पाखंड जो दिसै, ये पाखंड है, तिन जम जागै ती लुटै, निर्वाण कीर्तन गा वो करते का निमक सिमरत जित छूटै। अगले बचन विच सच्चे पातशाह सानू कृपा करते हैं, कोट तीरथ मजन इशनाना इस कल में मैल भरी जाए। संसार दे विच
ਕਰੋੜਾਂ ਹੀ ਤੀਰਥ ਅਸਥਾਨ ਹਨ, ਕਰੋੜਾਂ ਹੀ ਪਿਕਨਿਕ ਸਪੋਟਾਂ ਬਣੀਆਂ ਹਨ ਬੰਦੇ ਘੁੰਮਣ ਦੇ ਵਾਸਤੇ, ਇਸ਼ਨਾਨ ਕਰਨ ਵਾਸਤੇ ਬੜੇ ਸਰੋਵਰ ਬਣੇ ਹਨ, ਬੰਦਾ ਜਾ ਕੇ ਇਸ਼ਨਾਨ ਕਰਦਾ ਹੈ। ਕੋਟ ਤੀਰਥ ਮੱਜਣ ਇਸ਼ਨਾਨਾ, ਇਸ ਕਲ ਮੈਂ ਮੈਲ ਭਰੀਜਿਆ ਉਹ ਸਾਡੀ ਦੁਨਿਆਵੀ ਮੈਲ ਸਰੀਰ ਦੀ ਮੈਲ ਜ਼ਰੂਰ ਦੂਰ ਕਰ ਦਿੰਦਾ, ਪਰ ਆਖਦੇ ਨੇ ਸਾਧ ਸੰਗ ਜੋ ਹਰ ਗੁਣ ਗਾਵੈ ਸੋ ਨਿਰਮਲ ਕਰ ਲਈ ਜਾਏ। ਅਸੀਂ ਭਾਵੇਂ ਜਿਹੜੇ ਮਰਜ਼ੀ ਸਰੋਵਰ ਵਿੱਚ ਜਾ ਕੇ ਇਸ਼ਨਾਨ ਕਰੀਏ, ਸਾਡਾ ਧਾਰਮਿਕ ਅਸਥਾਨ ਹੈ, ਪਰ ਜੋ ਸਰੋਵਰ ਦੇ ਪਿੱਛੇ ਮਹਾਨਤਾ ਸੀ ਕਿ 84 ਪ੍ਰਕਾਰ ਦੀਆਂ ਜਾਤਾਂ ਸਾਡੀਆਂ ਦੂਰ ਹੋ ਜਾਂਦੀਆਂ, ਸਾਧਨਾਂ ਅੰਦਰੋਂ ਹਉਮੈ ਚੱਲ ਜਾਂਦੀ, ਹੰਕਾਰ ਚੱਲ ਜਾਂਦਾ, ਅਸੀਂ ਉਹ ਨਹੀਂ ਦੂਰ ਕੀਤਾ, ਜਾਤ ਪਾਤ ਦਾ ਹੰਕਾਰ ਸਾਡੇ ਫਿਰ ਵੜਿਆ ਹੋਇਆ, ਫਿਰ ਅਸੀਂ ਆਖਦੇ ਸਾਡੀ 84 ਕੱਟੀ ਗਈ ਜੀ ਉੱਥੇ ਇਸ਼ਨਾਨ ਕਰਕੇ, ਸਾਡਾ ਸ਼ਾਇਦ ਉਹ ਕੱਟਿਆ ਗਿਆ। ਅਸੀਂ ਗ੍ਰੰਥੀ ਨੂੰ ਗ੍ਰੰਥੀ ਸਮਝਦੇ ਹਾਂ, ਆਪਣੇ ਆਪ ਨੂੰ ਅਹੁਦੇਦਾਰ ਸਮਝਦੇ ਹਾਂ, ਫਿਰ ਆਖਦੇ ਹਾਂ ਸਾਡੀ 84 ਕੱਟੀ ਗਈ। ਸੱਚੇ ਪਾਤਸ਼ਾਹ ਨੇ ਨਹੀਂ, ਕਰੋੜਾਂ ਤੀਰਥ ਬਣੇ, ਨਾਵਨ ਕੋ ਤੀਰਥ ਕਣੇ ਮਨ ਬੌਰਾ ਰੇ, ਪੂਜਨ ਕੋ ਬਹੁ ਦੇਵ ਕਹੋ ਕਬੀਰ ਛੋਟਾ ਨਹੀਂ ਮਨ ਬੌਰਾ ਰੇ, ਛੂਟਣ ਹਲਕੀ ਸੇਵ। ਅਸਲ ਜਿਹੜੀ ਸੇਵਾ ਗੁਰੂ ਦੀ ਕਰਨੀ ਹੈ, ਸੇਵਕ ਸਿੱਖ ਪੂਜਨ ਸਵਿਆਵੈ ਸਭ ਗਾਵੈ ਹਰ ਹਰ ਉੱਤਮ ਬਾਣੀ, ਗਾਵਿਆ ਸੁਣਿਆ ਤਿਨਕਾ ਹਰ ਥਾਂ ਪਾਵੈ ਜਿਨ ਸਤਿਗੁਰੂ ਕੀ ਆਗਿਆ ਸਤ ਸਤਕਰਮਾਣੀ। ਜੇ ਅਸੀਂ ਗੁਰਬਾਣੀ ਨੂੰ ਆਪਣੀ ਜ਼ਿੰਦਗੀ ਦਾ ਆਧਾਰ ਨਹੀਂ ਬਣਾਇਆ, ਗੁਟਕਾ ਸਾਹਿਬ ਫੜਿਆ ਹੋਇਆ ਪੜ੍ਹ ਰਹੇ ਹਾਂ, ਮਾਨ ਨੂੰ ਕੀ ਟੇਕ ਬਿਰਤੀ ਸਭ ਜਾਣ ਦੇਵਨ ਕੋਈ ਕਿਆ ਭਗਵਾਨ, ਜਿਸ ਕਹਿ ਦੀਆ ਰਹਿਆ ਗਾਏ ਬਹੁਤ ਕਿਸ਼ਨਾ ਲਾ ਕੇ ਆਏ ਮਾਲਾ ਲਾ ਕੇ ਇੱਕੋ ਆਪ ਮਾਨਸ ਕਾ ਕਿਛ ਨਾ ਹੀ ਹਾਲ, ਪੜ੍ਹ ਰਹੇ ਹਾਂ ਗੁਟਕਾ ਸਾਹਿਬ ਲੈ ਕੇ, ਫਿਰ ਅਸੀਂ ਜਾ ਕੇ ਕਿਸੇ ਤੀਰ ਉੱਥੇ ਜਾ ਕੇ ਦੀਵਾ ਬਾਲਦੇ ਪਏ ਹਾਂ, ਮੌਲੀਆਂ ਅਸੀਂ ਬੰਨੀਆਂ ਹੋਈਆਂ ਹਨ, ਧਾਗੇ ਅਸੀਂ ਬੰਨੇ ਹੋਏ ਹਨ, ਫਿਰ ਸੱਚੇ ਪਾਤਸ਼ਾਹ ਕਹਿੰਦੇ ਤੁਹਾਡਾ ਧਰਮ ਦੇ ਨਾਂ 'ਤੇ ਕਰਮ ਕਾਂਡ ਹੈ, ਇਹ ਪਖੰਡ ਹੈ। ਸਾਨੂੰ ਸੱਚੇ ਪਾਤਸ਼ਾਹ ਨੇ ਇਹੀ ਆਖਿਆ ਕਿ ਅਸਲ ਸੇਵਾ ਤੁਸੀਂ ਸਾਡੀ ਕੀ ਹੈ, ਗੁਰੂ ਦਾ ਜੋ ਕਿਹਾ ਹੈ ਉਸਨੂੰ ਆਪਣੀ ਜ਼ਿੰਦਗੀ ਵਿੱਚ ਪੱਲੇ ਬੰਨੋ, ਜ਼ਿੰਦਗੀ ਵਿੱਚ ਕਮਾਉਣ ਦਾ ਯਤਨ ਕਰੋ। ਅਗਲੇ ਬੰਦ ਦੇ ਵਿੱਚ ਸੱਚੇ ਪਾਤਸ਼ਾਹ ਸਾਨੂੰ ਕਹਿੰਦੇ ਵੇਦ ਕਤੇਬ ਸਿਮਰਤ ਸਭ ਸ਼ਾਸਤਰ ਇਨ ਪੜਿਆ ਮੁਕਤ ਨਾ ਹੋਈ। ਵੇਦ ਸਿਮਰਤ ਸ਼ਾਸਤ ਗੁਰਬਾਣੀ ਹੋਰ ਗ੍ਰੰਥ ਇਕੱਲੇ ਕਹਿੰਦੇ ਪੜ੍ਹਨ ਦੇ ਨਾਲ ਮੁਕਤੀ ਨਹੀਂ ਆਉਣੀ ਹੈ, ਕਿਉਂਕਿ ਮੈਨੂੰ ਅੰਗਰੇਜ਼ੀ ਜੇ ਪੜ੍ਹਨੀ ਆਉਂਦੀ ਹੈ, ਜੇ ਮੈਨੂੰ MBBS ਦੀ ਕਿਤਾਬ ਫੜਾ ਦਿਓ ਮੈਂ ਪੜ੍ਹ ਕੇ ਵਿਖਾ ਦਾਂਗਾ, ਪਰ ਜਦ ਤੱਕ ਮੈਂ ਪ੍ਰੈਕਟੀਕਲੀ ਨਹੀਂ ਕਰਨਾ ਜਾਣਾਗਾ ਮੈਂ ਫੇਲ ਹੋ ਜਾਵਾਂਗਾ। ਇੱਕ ਪਿੱਛੇ ਜੇ ਵਟਸਐਪ ਵਿੱਚ ਵੀਡੀਓ ਆਈ ਸੀ, ਬੱਚਾ ਪੇਪਰ ਦੇ ਰਿਹਾ, ਪੇਪਰ ਦਿੰਦੇ ਦਿੰਦੇ ਉਹਨੂੰ ਇੱਕ ਸਵਾਲ ਨਹੀਂ ਆਇਆ ਜੋ ਲਾਸਟ ਪ੍ਰੈਕਟੀਕਲੀ ਸਵਾਲ ਸੀ, ਉਹਨੂੰ ਡਾਇਗਰਾਮ ਬਣਾਉਣਾ ਨਹੀਂ ਆਉਂਦਾ ਸੀ, ਉਸਨੇ ਉੱਠਿਆ ਜਾ ਕੇ ਐਗਜ਼ਾਮੀਨਰ ਨੂੰ ਉਹਨੇ ਰਿਸ਼ਵਤ ਦੇ ਦਿੱਤੀ, ਐਗਜ਼ਾਮੀਨਰ ਨੇ ਉਹਨੂੰ ਡਾਇਗਰਾਮ ਵਿਖਾਇਆ, ਉਹ ਬੱਚਾ ਪਾਸ ਹੋ ਗਿਆ, ਉਹਦੀ ਜੁਆਇਨਿੰਗ ਹੋ ਗਈ, ਜਾ ਕੇ ਹੋਸਪਿਟਲ ਲੱਗ ਗਿਆ। ਵਿਦੇਸ਼ ਦੀ ਘਟਨਾ, ਇੱਕ ਵੀਡੀਓ ਵਿਦੇਸ਼ ਤੋਂ ਆਈ ਸੀ, ਆਪ ਜੀ ਨੇ ਵੀ ਵੇਖੀ ਹੋਣੀ ਜੋ ਵਟਸਐਪ ਸੋਸ਼ਲ ਮੀਡੀਆ ਨੂੰ ਸਹੀ ਉਪਯੋਗ ਕਰਦੇ ਹਨ। ਉੱਥੇ ਜਾ ਕੇ ਜਦ ਅਸੀਂ ਜੁਆਇਨਿੰਗ ਹੋ ਗਈ, ਕੁਦਰਤੀ ਗੱਲ ਹੈ, ਉਸ ਐਗਜ਼ਾਮੀਨਰ ਦੀ ਘਰਵਾਲੀ ਨੂੰ ਨਕਸੀਰ ਫੁੱਟ ਗਈ, ਨੱਕ ਤੋਂ ਖੂਨ ਆਉਣ ਲੱਗ ਪਿਆ, ਐਂਬੂਲੈਂਸ 'ਚ ਪਾ ਕੇ ਹੋਸਪਿਟਲ ਲੈ ਗਏ। ਜਦ ਅੱਗੇ ਜਾ ਕੇ ਉਸਦਾ ਇਲਾਜ ਕਰਾਉਣਾ ਸ਼ੁਰੂ ਕੀਤਾ, ਹੁਣ ਡਾਕਟਰ ਸਾਹਿਬ ਗਏ ਨੇ ਸਟੈਟੋਸਕੋਪ ਪਾ ਕੇ ਗਲ ਦੇ ਵਿੱਚ, ਅੱਗੇ ਜਾ ਕੇ ਇਲਾਜ ਸ਼ੁਰੂ ਕਰਨ ਲੱਗੇ ਹਨ, ਉਹਦੇ ਨੱਕ ਦਾ ਆਪਰੇਸ਼ਨ ਕਰਨਾ ਪੈ ਰਿਹਾ, ਪਰ ਉਹਨੂੰ ਔਜ਼ਾਰ ਨਹੀਂ ਚਲਾਉਣੇ ਆ ਰਹੇ, ਹੱਥ ਕੰਬ ਰਹੇ ਹਨ, ਕੋਈ ਸੁੱਝ ਨਹੀਂ ਰਿਹਾ, ਅੱਖਾਂ ਅੱਗੇ ਹਨੇਰਾ ਆ ਗਿਆ। ਉਸੇ ਟਾਈਮ ਬਾਹਰੋਂ ਟੂੰ ਟੂੰ ਹੋ ਕੇ ਬੱਤੀ ਪੀਲੀ ਚਲੀ ਹੈ, ਲਾਲ ਜਲ ਗਈ ਹੈ, ਸਭ ਬੱਤੀਆਂ ਬੰਦ ਹੋ ਗਈਆਂ ਹਨ। ਡਾਕਟਰ ਨੇ ਆ ਕੇ ਬਾਹਰ ਰੱਖਤਾ, ਆਈ ਐਮ ਸੋਰੀ ਯੂਅਰ ਪੇਸ਼ੈਂਟ ਇਜ਼ ਡੈਡ, ਆਈ ਐਮ ਸੋਰੀ ਕਹਿਤਾ ਹੈ। ਜਦ ਉਸ ਡਾਕਟਰ ਨੇ ਸਿਰ ਉੱਪਰ ਚੱਕਿਆ ਤਾਂ ਐਗਜ਼ਾਮਿਨਰ ਜਿਹੜਾ ਉੱਥੇ ਸੀਗਾ ਨਾ, ਉਹ ਕੀ ਵੇਖਦਾ, ਇਹ ਤਾਂ ਉਹੀ ਵਿਦਿਆਰਥੀ ਹੈ ਜਿਸ ਨੂੰ ਮੈਂ ਰਿਸ਼ਵਤ ਦੇ ਕੇ ਪਾਸ ਕੀਤਾ ਸੀ, ਭਾਵੇਂ ਕਿਤਾਬ ਉਹਨੇ ਪੜ੍ਹ ਲਈ ਸੀ ਪਰ ਉਹਨੇ ਪ੍ਰੈਕਟੀਕਲੀ ਨਹੀਂ ਕਮਾਇਆ ਸੀ, ਫੇਲ ਹੋ ਗਿਆ। ਅਸੀਂ ਭਾਵੇਂ ਜਿਤਨਾ ਮਰਜ਼ੀ ਪੜ੍ਹ ਲਈਏ ਪਰ ਜੇ ਉਸਨੂੰ ਅਸੀਂ ਪ੍ਰੈਕਟੀਕਲੀ ਨਹੀਂ ਕਮਾਵਾਂਗੇ। ਮੈਂ ਇਹ ਨਹੀਂ ਆਖਦਾ ਬਾਣੀ ਪੜ੍ਹਨੀ ਗਲਤ ਹੈ, ਬਾਣੀ ਪੜ੍ਹਨੀ ਸਾਡੀ ਜੀਵਨ ਦੀ ਖੁਰਾਕ ਹੈ, ਸਾਨੂੰ ਪੜ੍ਹਨੀ ਚਾਹੀਦੀ ਹੈ, ਪਰ ਉਸ ਪੜ੍ਹੇ ਨੂੰ ਆਪਾਂ ਜ਼ਿੰਦਗੀ ਵਿੱਚ ਕਮਾਈਏ ਵੀ ਨਾ, ਇਹ ਨਾ ਵੀ ਜ਼ਿੰਦਗੀ ਸਾਰੀ ਪੜ੍ਹਦੇ ਚੱਲ ਜਾਈਏ, ਜਾਗਤ ਜੋ ਜਪੈ ਸਿਰ ਬਾਸ ਏਕ ਬਿਨਾ ਮੰਨੈ ਕ ਨਾਨ ਹੈ, ਫਿਰ ਜਾ ਕੇ ਕਿਸੇ ਇਹੋ ਜਿਹੀ ਜਗ੍ਹਾ ਮੱਥਾ ਟੇਕੀਏ, ਫਿਰ ਸਾਡਾ ਜਿਹੜਾ ਧਿਆਨ ਹੋਵੇ ਵਾਸਤੂ ਸ਼ਾਸਤਰ 'ਤੇ ਧਿਆਨ ਬੈਠਾ ਹੋਇਆ, ਟੇਵੀਆਂ ਘੜਾਉਣ 'ਚ ਸਾਡਾ ਧਿਆਨ ਬੈਠਾ ਹੋਇਆ, ਸਾਡਾ 6-6 ਮਹੀਨੇ ਵਿਆਹ ਦੇ ਡੇਟ ਨਾ ਨਿਕਲੇ, ਸੱਚੇ ਪਾਤਸ਼ਾਹ ਕਹਿੰਦੇ ਸਭ ਇੱਕ ਧਰਮ ਦੇ ਨਾਂ 'ਤੇ ਪਖੰਡ ਹੈ। ਅਸੀਂ ਇਸ ਗੱਲ ਦਾ ਜੋ ਤਿਆਗ ਕਰਨਾ, ਸਾਡੇ ਘਰਾਂ ਦੇ ਵਿੱਚ ਲੜਾਈਆਂ ਹੋ ਰਹੀਆਂ ਹਨ, ਸੱਸ ਨੂੰ ਦੀ ਲੜਾਈ ਹੋ ਰਹੀ ਹੈ, ਇਤਿਹਾਸ ਦੀਆਂ ਸਾਖੀਆਂ ਸੁਣ ਸੁਣ ਕੇ ਸਾਡੀ ਜ਼ਿੰਦਗੀ ਲੰਘ ਗਈ ਹੈ, ਫਿਰ ਲੜਾਈ ਹੋ ਰਹੀ ਹੈ ਸੋਨੇ ਪਿੱਛੇ। ਹੁਣ ਮੈਂ ਕਥਾ ਕਰਕੇ ਨਾਨਕ ਨਗਰ ਉੱਤੇ ਸ਼ਬਦ ਆਇਆ ਸੀ, ਕੋਈ ਜਾਣੇ ਕਵਨ ਇਆਂ ਜਗਮੀਤ, ਕੋਈ ਵਿਰਲਾ ਹੀ ਜਾਣਦਾ, ਬੰਦਾ ਸੰਸਾਰ ਤੋਂ ਚਲੇ ਜਾਏਗਾ, ਉਹਨੇ ਮੁੰਦਰੀ ਪਾਈ ਹੋਵੇਗੀ, ਕੜਾ ਪਾਇਆ ਹੋਵੇਗਾ, ਉਹ ਕੜਾ ਹਰ ਬੰਦਾ ਲਾ ਲਏਗਾ, ਮੁੰਦਰੀ ਹਰ ਬੰਦਾ ਲਾ ਲਏਗਾ, ਉਹਦੇ ਕੱਪੜੇ ਬਗਾ ਬਗਾ ਕੇ ਮਾਰ ਦੇਣ, ਜਾਂ ਗਰੀਬਾਂ ਨੂੰ ਦੇਵਾਂ, ਕੋਈ ਬੰਦਾ ਕੱਪੜੇ ਨਹੀਂ ਪਾਏਗਾ,
ਹੈ ਕਿਸੇ ਵਿੱਚ ਹਿੰਮਤ? ਕਿਉਂਕਿ ਸਾਡਾ ਪਿਆਰ ਪੈਸੇ ਦੇ ਨਾਲ ਹੈ, ਇਨਸਾਨ ਨਾਲ ਨਹੀਂ ਪਿਆਰ ਹੈ। ਜਿਸ ਦਿਨ ਅਸੀਂ ਇਨਸਾਨ ਦੇ ਨਾਲ ਪਿਆਰ ਪਾਇਆ, ਉਸਦੀ ਸੋਚ ਦੇ ਨਾਲ ਪਿਆਰ ਪਾਇਆ, ਵਿਚਾਰਧਾਰਾ ਦੇ ਨਾਲ ਪਿਆਰ ਪਾਇਆ, ਅਸਲ ਵਿੱਚ ਸਾਰਾ ਸੰਸਾਰ ਸਾਗਰ ਉਸ ਦਿਨ ਪਾਰ ਹੋਵੇਗਾ। ਸੱਚੇ ਪਾਤਸ਼ਾਹ ਸਾਨੂੰ ਵਾਰ ਵਾਰ ਸਮਝਾ ਰਹੇ ਨੇ, ਆਪਣੀ ਅਵਸਥਾ ਨੂੰ ਬਣਾਓ। ਅਪ ਤੇਜ ਬਾਈ ਪ੍ਰਥਮੀ ਆਕਾਸ਼ਾ, ਐਸੀ ਰਹਿਤ ਰਹੂੰ ਹਰ ਪਾਸਾ। ਜਿਵੇਂ ਪਾਣੀ ਕਿਸੇ ਨਾਲ ਵਿਤਕਰਾ ਨਹੀਂ ਕਰਦਾ, ਅੱਗ ਕਿਸੇ ਨਾਲ ਵਿਤਕਰਾ ਨਹੀਂ ਕਰਦੀ, ਉਹੀ ਘਰ ਮੇਰੇ ਘਰ ਬਲ ਰਹੀ ਹੈ, ਉਹੀ ਅੱਗ ਬੜੇ ਬੜੇ ਅਮੀਰਾਂ ਦੇ ਘਰ ਬਲ ਰਹੀ। ਅੱਗ ਤਾਂ ਉਹੀ ਹੈ ਨਾ, ਵੱਖਰੀ ਗੱਲ ਹੈ ਮੈਂ ਰੋਟੀ ਸਿੰਪਲ ਆਟੇ ਚੱਕੀ ਵਾਲੇ ਆਟੇ ਦੀ ਖਾਂਦਾ, ਉਹ ਫਲੋਰ ਮਿਲ ਦੇ ਖਾਂਦੇ ਹੋਣਗੇ, ਫਰਕ ਕਿਤਨਾ ਪੈ ਸਕਦਾ। ਮੈਂ ਸਟੀਲ ਦੀ ਪਲੇਟ ਵਿੱਚ ਖਾਂਦਾ, ਉਹ ਸ਼ਾਇਦ ਸੋਨੇ ਦੀ ਥਾਲੀ ਵਿੱਚ ਖਾਂਦੀ ਹੋਣਗੇ, ਫਰਕ ਕਿਤਨਾ ਹੋ ਸਕਦਾ। ਪਰ ਅੱਗ ਨੇ ਰੋਟੀ ਬਰਾਬਰ ਪਕਾਉਣੀ ਹੈ, ਅੱਗ ਕਿਸੇ ਨਾਲ ਵਿਤਕਰਾ ਨਹੀਂ ਕਰਦੀ। ਆਕਸੀਜਨ ਮੈਂ ਵੀ ਲੈ ਰਿਹਾ, ਆਕਸੀਜਨ ਬੜੇ ਤੋਂ ਬੜਾ ਬੰਦਾ ਲੈ ਰਿਹਾ। ਹਵਾ ਕਿਸੇ ਨਾਲ ਵਿਤਕਰਾ ਨਹੀਂ ਕਰਦੀ, ਅਸਮਾਨ ਕਿਸੇ ਨਾਲ ਵਿਤਕਰਾ ਨਹੀਂ ਕਰਦਾ, ਧਰਤੀ ਕਿਸੇ ਨਾਲ ਵਿਤਕਰਾ ਨਹੀਂ ਕਰਦੀ। ਜਿਸ ਦਿਨ ਸਾਡੀ ਸੋਚ ਦੇ ਵਿੱਚ ਇਹ ਗੱਲ ਆ ਗਈ, ਅਪ ਤੇਜ ਬਾਈ ਪ੍ਰਥਮੀ ਆਕਾਸ਼ਾ, ਐਸੀ ਰਹਿਤ ਰਹੋ ਹਰ ਪਾਸਾ, ਕਹੋ ਕਵੀ ਹਮ ਨਿਰੰਜਨ ਤੇ ਆਵੋ, ਤਿਤ ਕਰ ਜਾਓ ਫਿਰ ਬਹੁਤ ਨਾ ਪਾਵੋ। ਜਿਸ ਦਿਨ ਅਸੀਂ ਨਾ ਕੋ ਬੈਰੀ ਨਾ ਹੀ ਬੇਗਾਨਾ ਵਾਲੀ ਅਵਸਥਾ ਵਿੱਚ ਆ ਗਏ, ਫਿਰ ਸਾਡਾ ਪੜਿਆ ਵੀ ਸਫਲ ਹੈ। ਅਗਦੇ ਸਿਮਰਤ ਵੇਦ ਪੁਰਾਣ, ਪੁਕਾਣ ਪੋਥੀਆਂ, ਨਾਮ ਬਿਨਾਂ ਸਭ ਗੂੜ, ਗਾਲੀ ਹੋਸ਼ੀਆਂ, ਇਹ ਸਭ ਕੂੜ ਹਨ ਜੇ ਅਸੀਂ ਆਪਣੀ ਜ਼ਿੰਦਗੀ ਵਿੱਚ ਨਾਸ ਵਸਾਇਆ। ਕਈ ਐਸੇ ਬੰਦੇ ਅਸੀਂ ਵੇਖੇ ਜ਼ਿੰਦਗੀ ਸਾਰੀ ਸਵੇਰ 3 ਵਜੇ ਉੱਠ ਕੇ ਪਾਠ ਕਰਦੇ ਹਨ, ਪਰ ਅਸੀਂ ਪੁੱਤਰ ਬਿਮਾਰ ਵੇਖਦੇ, ਅਸੀਂ ਉਹਨੂੰ ਵੇਖਿਆ ਜ਼ਮੀਨ ਪਿੱਛੇ ਲੜਦੇ ਨੂੰ, ਤਰੀਕਾਂ ਭੁਗਤਵਾਉਂਦੇ ਪਏ ਆਪਣੇ ਪੁੱਤ ਆਪਣੇ ਪੁੱਤਰ ਨੂੰ, ਮਾਂ ਭੁਗਤਾ ਰਹੀ ਹੈ, ਭਰਾ ਭਰਾ ਲੜੇ ਜ਼ਮੀਨਾਂ ਪਿੱਛੇ, ਕਿਉਂਕਿ ਅਸੀਂ ਉਸ ਬਾਣੀ ਨੂੰ ਆਪਣੀ ਜ਼ਿੰਦਗੀ ਦਾ ਆਧਾਰ ਨਹੀਂ ਬਣਾਇਆ। ਸੱਚੇ ਪਾਤਸ਼ਾਹ ਸਾਨੂੰ ਇਹੀ ਆਖ ਰਹੇ ਨੇ, ਏਕ ਅੱਖਰ ਜੋ ਗੁਰਮੁਖ ਜਾਪੈ ਤਿਸ ਕੀ ਨਿਰਮਲ ਸੋਈ। ਉਸ ਏਕ ਅੱਖਰ ਅਵਿਨਾਸ਼ੀ ਪਰਮਾਤਮਾ ਨੂੰ ਆਪਣੀ ਜ਼ਿੰਦਗੀ ਦਾ ਆਧਾਰ ਬਣਾਓ, ਫਿਰ ਉਸਦਾ ਅਸਲ ਨਿਰਮਲ ਜ਼ਿੰਦਗੀ ਸੁਧਰ ਜਾਏਗੀ, ਨਿਰਮਲ ਹੋ ਜਾਏਗੀ। ਮਹਿਮਾ ਸਾਧੂ ਸੰਕੇ ਸੁਣੋ ਮੇਰੇ ਮੀਤਾ, ਮੈਲ ਕੋਈ ਕੋਟ ਅੱਗ ਹਰੇ ਨਿਰਮਲ ਭਾਈ ਚੀਤਾ। ਅੰਤਲੇ ਬੰਦ ਦੇ ਵਿੱਚ ਸੱਚੇ ਪਾਤਸ਼ਾਹ ਸਾਨੂੰ ਕੀ ਸਮਝਾ ਰਹੇ ਨੇ, ਖੱਤਰੀ ਬ੍ਰਾਹਮਣ ਸ਼ੂਦ ਵੈਸ਼ ਉਪਦੇਸ਼ ਚੋ ਵਰਨਾ ਕੋ ਸਾਂਝਾ। ਭਾਵੇਂ ਕੋਈ ਅਖੌਤੀ ਜਾਤਾਂ ਵਿੱਚ ਭਾਵੇਂ ਖੱਤਰੀ ਹੋਵੇ, ਬ੍ਰਾਹਮਣ ਹੋਵੇ, ਸ਼ੂਦਰ ਹੋਵੇ, ਵੈਸ਼ ਹੋਵੇ, ਉਪਦੇਸ਼ ਸਭ ਨੂੰ ਸਾਂਝਾ ਹੈ। ਇੱਥੇ ਵਿਤਕਰਾ ਕੀਤਾ ਜਾਂਦਾ ਜੀ ਬੀਬੀ ਤਾਬਿਆ 'ਚ ਨਹੀਂ ਬੈਠ ਸਕਦੀ, ਇੱਥੇ ਕੋਈ ਬੱਚਾ ਵਿਚਾਰਾ ਚਾਹੇ ਨਾ ਮੈਂ ਸਹਿਜ ਪਾਠ ਸਾਹਿਬ ਕਰਨਾ ਚਾਹੁੰਦਾ, ਬੜੇ ਬੰਦੇ ਧਬਕਾ ਮਾਰਦੇ ਵੀ ਤੂੰ ਨਹੀਂ ਕਰ ਸਕਦਾ ਵੀ ਤੂੰ ਅਜੇ ਸ਼ੁੱਧ ਕੀਤਾ। ਅਗਰ ਬੱਚਾ ਪੜ੍ਹੇਗਾ, ਪੜ੍ਹਦੇ ਪੜ੍ਹਦੇ ਸ਼ੁੱਧ ਕਰੇਗਾ, ਪਹਿਲੇ ਤਾਂ ਕੋਈ ਅੰਗਰੇਜ਼ੀ ਨਹੀਂ ਬੋਲਣਾ ਜਾਣਦਾ, ਪਹਿਲਾਂ ਟੁੱਟੀ ਭੱਜੀ ਅੰਗਰੇਜ਼ੀ ਮਾਰਦਾ, ਬੱਚਾ ਟੀਚਰ ਨੂੰ ਸਿਖਾਉਂਦਾ ਅਤੇ ਸਿੱਖਦਾ ਨਾ। ਅਸੀਂ ਆਪਣੇ ਬੱਚਿਆਂ ਨੂੰ ਗੁਰਬਾਣੀ ਦਾ ਗਿਆਨ ਦੇਈਏ, ਇਹ ਗਿਆਨ ਸਭ ਵਾਸਤੇ ਸਾਂਝਾ ਹੈ। ਅਸੀਂ ਇਸ ਗੱਲ ਨੂੰ ਡਰ ਜਾਂਦੇ ਹਾਂ ਜੀ ਬੇਅਦਬੀ ਹੋ ਗਈ, ਗੁਰਬਾਣੀ ਗਲਤ ਪੜ ਗਿਆ, ਪਾਪ ਲੱਗੇਗਾ। ਪਾਪ ਤਾਂ ਲੱਗੇਗਾ ਜੇ ਉਹ ਬੱਚੇ ਨੂੰ ਸੋਝੀ ਹੋਵੇ ਤਾਂ ਗਲਤ ਪੜੇਗਾ, ਜੇ ਅਸੀਂ ਕੋਲ ਬੈਠਾ ਕੇ ਬਿਠਾਵਾਂਗੇ ਪੜ੍ਹਾਵਾਂਗੇ, ਬੱਚਾ ਕਦੀ ਗਲਤੀ ਨਹੀਂ ਕਰੇਗਾ। ਅੱਜ ਅੰਗਰੇਜ਼ਾਂ ਨੇ ਜਾ ਕੇ ਪ੍ਰਕਾਸ਼ ਕਰ ਲਿਆ ਗੁਰੂ ਗ੍ਰੰਥ ਸਾਹਿਬ ਦਾ, ਅੱਜ ਅੰਗਰੇਜ਼ਾਂ ਨੇ ਨਾਸਾ ਵਰਗੀ ਸੰਸਥਾ ਦੇ ਵਿੱਚ ਮੋਸਕੋ ਸਭ ਤੋਂ ਵੱਡੀ ਲਾਇਬ੍ਰੇਰੀ ਹੈ, ਉੱਥੇ ਪ੍ਰਕਾਸ਼ ਹੈ ਗੁਰੂ ਗ੍ਰੰਥ ਸਾਹਿਬ ਦਾ। ਪਰ ਅੱਜ ਸਾਡੇ ਘਰਾਂ ਦੇ ਵਿੱਚ ਲਕਸ਼ਮੀ ਮਾਤਾ ਦੀ ਫੋਟੋਆਂ, ਫਲਾਣੀ ਦੇਵੀ ਦੀ ਦੇਵਤੇ ਦੀ ਫੋਟੋਆਂ, ਸਾਨੂੰ ਇਹ ਗੱਲ ਸ਼ੋਭਾ ਨਹੀਂ ਦਿੰਦੀ। ਜਿਨ੍ਹਾਂ ਦੇ ਇਸ਼ਟ ਉਹਨਾਂ ਨੂੰ ਮੁਬਾਰਕ ਹੈ, ਉਹਨਾਂ ਨੂੰ ਪੂਜਣਾ ਚਾਹੀਦਾ। ਪਰ ਸਾਡਾ ਜੋ ਇਸ਼ਟ ਹੈ ਸਾਹਿਬ ਮੇਰਾ ਇੱਕੋ ਹੈ, ਇੱਕੋ ਹੈ ਭਾਈ, ਇੱਕੋ ਹੈ। ਜੇ ਸਿੱਖ ਵਾਸਤੂ ਸ਼ਾਸਤਰ ਨੂੰ ਮੰਨੇ, ਜੇ ਸਿੱਖ ਮੌਲਿਆਂ ਨੂੰ ਮੰਨੇ, ਜੇ ਸਿੱਖ ਧਾਗੇ ਤਬੀਤਾਂ ਨੂੰ ਮੰਨੇ, ਤਾਂ ਸੱਚੇ ਪਾਤਸ਼ਾਹ ਕਹਿੰਦੇ ਸੰਸਾਰ ਸਮੁੰਦਰ ਕਦੀ ਨਹੀਂ ਪਾਰ ਹੋ ਸਕਦਾ, ਫਿਰ ਇਨਸਾਨ ਆਵਾਗਮਨ ਵਿੱਚ ਪਏਗਾ। ਖੱਤਰੀ ਬ੍ਰਾਹਮਣ ਸ਼ੂਦ ਵੈਸ਼ ਉਪਦੇਸ਼ ਚੋ ਵਰਨਾ ਕੋ ਸਾਂਝਾ, ਗੁਰਮੁਖ ਨਾਮ ਜਪੈ ਉਦਰੈ ਸੋ ਕਲਮੇ, ਘੱਟ ਘੱਟ ਨਾਨਕ ਮਾਝਾ। ਜੋ ਗੁਰੂ ਦੇ ਦੱਸੇ ਰਸਤੇ ਅਨੁਸਾਰ ਚੱਲ ਕੇ ਪਰਮਾਤਮਾ ਦਾ ਨਾਮ ਜਪਦਾ, ਇਸ ਸੰਸਾਰ ਸਾਗਰ ਤੋਂ ਪਾਰ ਹੋ ਜਾਂਦਾ, ਫਿਰ ਉਹ ਘੱਟ ਘੱਟ ਦੇ ਵਿੱਚ ਪਰਮਾਤਮਾ ਨੂੰ ਜਾਣਦਾ। ਉਹ ਭਾਵੇਂ ਬੱਚਾ ਹੋਵੇ, ਬੜਾ ਹੋਵੇ, ਬੁੱਢਾ ਹੋਵੇ, ਜਵਾਨ ਹੋਵੇ, ਗਰੀਬ ਹੋਵੇ, ਅਮੀਰ ਹੋਵੇ, ਜਿਹੜੀ ਮਰਜ਼ੀ ਜਾਤ ਦਾ ਹੋਵੇ, ਕਦੀ ਵਿਤਕਰਾ ਨਹੀਂ ਕਰਦਾ। ਉਹਨੂੰ ਪਤਾ ਲੱਗ ਪੈਂਦਾ ਅਵਲ ਅੱਲਾ ਨੂਰ ਪਾਇਆ ਕੁਦਰਤ ਕੇ ਸਭ ਬੰਦੇ। ਉਸ ਗੱਲ ਦੀ ਸੋਝੀ ਆ ਜਾਂਦੀ ਹੈ ਕਿ ਸਾਰਿਆਂ ਦੇ ਵਿੱਚ ਪਰਮਾਤਮਾ ਵੱਸ ਰਿਹਾ, ਉਹ ਸਭ ਦੇ ਵਿੱਚ ਪਰਮਾਤਮਾ ਨੂੰ ਜਾਣਦਾ। ਅੱਜ ਦੇ